पर पता है कहते नहीं बहाने बहाने ए चेक करो जी माशाल्लाह खीरी बच्ची ए वे जी मोहसिन साहब दी मेहनत चेक करो ठीक है भाई कितने जाना है ए चेक करो माशाल्लाह ये कितने दिन लै रही है और भाई दिन मछली 5-4 लेगी। अस्सलाम वालेकुम सजनों ते बेलियों मैं उम्मीद करना वा कि सारे दोस्त वो अल्लाह पाक दे फजल ते करम दे नाल खैर दे नाल होणगे अज दिन जी सवार दा ते इस टाइम मैं मौजूद हां चौधरी मोहसिन साहब दे डेरे ते माशाअल्लाह चौधरी मोहसिन साहब दिन ब दिन छा गए ने दोस्तों वास्ते कीमती ते अनमोल 3 हीरे लेके आए ने। जिंदाबाद मिठू जी चौधरी मोहसिन साहब ते अगे छाए ने ते अज तुसी भी छा गए हो ते इंशाल्लाह मालूम करना है इन्हां दी तफसील भी इन्हां दी कीमत भी मालूम करने हैं जी। मिठू साहब तुसी आओ जरा इधर जानवर तुहां चेक कराने ने हुण मोहसिन साहब नु मौका दवो जी। मिठू छा गया जी। अस्सलाम वालेकुम। वालेकुम सलाम जी सर की हाल है भरा भाई? अल्लाह दा शुक्र। मिठू साहब ने गल सोहनी कीती है दोस्त ते अगे जानदे ने छा गए हो। पिछली दफा एक भाई कहंदे हन पे कि जानवर वीडियो च सिर्फ 2 वहाए ने सारे जानवर ते सेल कर दिते ने ते अज फिर वो काम होया है। सर असल ते वीडियो बनाने दा मकसद बेसिकली है कि भरावां दे नाल हेलो हो जांदी मुलाकात हो जांदी मुलाकात है तुसीं कह सकदे हो इस चीज़ नूं क्योंकि चलो गलबात हो जाती अगर 3 जानवर 2 जानवर होने वीडियो बनांदा है ना मकसद वाकई कोई नहीं होंदा लेकिन चलो यह मकसद भाई पता चले कि माल पे आंदा है वीडियो बनती है जिन्ना कोई इंटरेक्शन हो जाती है। बिल्कुल जी ते सर जिंदाबाद सोहना काम करदे हो पे माशाल्लाह जदों काम सोहना करना फिर वीडियो तो पहले माल सेल होना दोस्त राबते च रहिंदे ने जेड़ा एक जानवर ले ओदी फिर तवक्को होंदी है कि अग्गों भी जेड़ा जानवर है वो वीडियो तो पहले ही खरीद ले। रात भाई अल्लाह पाक दा इन्ना शुक्र जिन्हें एक दफ़ा माल खड़िया ना वो दोबारा फिर आया लास्ट हफ्ते एक वारी भेजी है अपने हैदर शाह साहब ने लाला मूसा दे उन्होंने एक वारी फिर अज खड़ भेजी है पिछे एक वारी भेजी है इत्थे 2 काले खामरे उन्होंने फिर 2 वारियां भेजियां हैं एक बारी पुली दे भेजी है एक बारी लाहौर भेजी है ते अल्लाह दा फजल है लोग मसलसल पुछदे ने माल के साढ़े सरफराज भाई मैं हर मंडी च जावां ना हर मंडी च माल लवां ते माल मेरे हर मंडी च देख सकदा थोड़ा काम करने आ साफ करने। जिंदाबाद ते माशाल्लाह किन्ने सेल कीते ने ते वीडियो च किन्ने पाने ने? फराज भाई कल जानवर कोल 7 हन जी हुण 3 मच्छियां रह गईयां 4 सेल हो गए ने। 4 सेल चलो जी बिस्मिल्लाह करो जी। जी मिठू भाई लेके आओ जी वच्छी नंबर 1 इत्थे सामने लेके चलो खिलारो इत्थे लो जी दोस्तों वच्छी दी मुकम्मल जिसामत चेक करनी है। मिठू भाई सामने आओ लो जी दोस्तों जिसामत वेख लो चेहरा दा चुकिया तुहानू ए चेक करो जी कैमरे च मुकम्मल नज़र आ रही है दोस्तों दे कद दा बाहूबी अंदाजा होई गेदा जी। ए चेक करो जी पता है कहते नहीं बहाने बहाने ए चेक करो जी माशाल्लाह खीरी बच्ची ए वे जी मोहसिन साहब दी मेहनत चेक करो ठीक है भाई कितने जाना है ए चेक करो माशाल्लाह ये कितने दिन लै रही है? और भाई दिन मछली 5-4 लेगी 4 तो 5 दिन लै रही है मुंह चू खीरी पहला सुआ ने सोना है। ए चेक करो जी जी भाई लेके आओ उधर ए चेक करो माशाल्लाह खिला रहे भाई ये थे चेक करो कैमरे को डरदी है जी जी बिल्कुल हथ नहीं लाएगी ए चेक करो माशाल्लाह लिबास दा वेख लो जी मुट्ठी दे लो जी दोस्तों थान भी चेक करो नस्ल दी भाई मोहसिन फराज भाई ये बैठी है साहिवाल दे फिजन दा त्रा साहिवाल ते फ्रीजियन माशाल्लाह जी नस्ल भी चंगी है गर्मी दे दिन ने गर्मी भी नहीं करे दी ए कद चेक करो जी माशाल्लाह खीरी है ते सोहना कद लग्या जी। जी भाई मोहसिन वच्छी नंबर 1 दा रेट फराज भाई जे लाई ना रेट ना बच्चियां दे लोकां दा रेट लाइए फिर 2,40,000 बच्ची दा 1,85,000 सिर्फ 1,85,000 का मुल्क करना है बहुते पैसा नहीं मांगते ठीक है जी। बच्ची दी शराफत ए चेक करो जी माशाल्लाह कैमरे को जानवर डरते ने दरवाजे तुसीं थल्लों दे बच्चे पे लगे ने लगे ठीक है को भाई लेके रोकिया ते रोक उन्होंने पिछा दे फराज भाई इधर करो ए विश्कार तां बन्नी दरमियान दे विच कि छोटी है दादा नजर आई है कि एदा कद कुद किन्ना ठीक है बड़ियां कईयां दे कोल तां ला रहे ए जरा करियो हां सामने ये अंदाजा होई दोस्तां कि एदा कद किदा ठीक है तां दरमियान च बड़ी और ਜਿਹੜੀਆਂ 2 ਹੈ ਸਾਹਮਣੇ ਬੱਜੀਆਂ ਨੇ ਉਹਦੀ ਨਿਸਬਤ ਇਹਦਾ ਕੱਦ ਛੋਟਾ ਹੈ ਲੇਕਿਨ ਅੰਨਾ ਵੀ ਛੋਟਾ ਨਹੀਂ जी नहीं लेकिन दसना जी जी ਉਹ ਹੀ ਹੈ प्यारे भाई लेके आओ सामने सब तो जापी दा शर्ट नहीं मिलदा ਇਹ ਚੈੱਕ ਕਰੋ ਜੀ ਲੋ ਜੀ ਦੋਸਤੋ ਇਹ ਜਰਸੀ हां जी ਇਹ ਚੈੱਕ ਕਰੋ ਮਾਸ਼ਾਅੱਲਾ ਜੀ ਅੱਖੀ ਤੇ ਇਹਦਾ ਜਿਹੜਾ ਚਿਹਰਾ ਉਹੀ ਦੱਸਦਾ ਪਿਆ ਜੀ ਇਹ ਚੈੱਕ ਕਰੋ ਜੀ ਮਾਸ਼ਾਅੱਲਾ ਮੋਟੀ ਅੱਖ ਤੇ ਜਰਸੀ छोटे छोटे गोल कान ਇਹ ਬਿਲकुल ਜੀ ਇਹ ਚੈੱਕ ਕਰੋ भी है ਚੱਕੀ ਕਰਾ ਦੇ बस मुंह चौकी जी 4 ਦੰਦ ਇਹ ਚੈੱਕ ਕਰੋ ਜੀ फराज भाई अज लैट साढ़े ट्रांसफार्मर साढ़े तुहानू पता है ना मुंह अपना धोता है ते ना ना धोता गया अज ठीक है माशाअल्लाह जी ਤੁਹਾਡਾ ਕੰਮ ਸੋਹਣਾ ਤੁਸੀਂ ਵੀ ਸੋਹਣੇ ਹੋ ਜਾਨਵਰ ਵੀ ਸੋਹਣੇ ਨੇ ਮੂੰਹ ਚ 4 ਦੰਦ ਤੇ ਗੱਬਣ ਵੀ पहला सुबह सुनवा जे बच्ची ਪਹਿਲਾ ਸੁਆ ਸੋਹਣਾ ਹੈ ਹਲੇ ਕੱਚੀ ਹੈ ਮਾਸ਼ਾਅੱਲਾ ਇਹ ਚੈੱਕ ਕਰੋ ਜੀ ਇਹ ਜਿਹੜੀਆਂ ਦੂਸਰੀਆਂ 2 ਬੱਚੀਆਂ ਨੇ ਉਹਨਾਂ ਦੀ ਨਿਸਬਤ ਕੱਦ ਛੋਟਾ ਹੈ ਚੈੱਕ ਕਰੋ ਤੇ ਜਰਸੀ ਨੂੰ ਸਰ ਜੀ ਕੱਦ ਹੁੰਦਾ ਜੀ ਪੂਰਾ ਅੱਲਾ ਤੁਹਾਡਾ ਭਲਾ ਕਰੇ ਬਿਲਕੁਲ ਜੀ ਸਮਝ ਨਾ ਉਹਨੂੰ ਉਹਦੇ ਵਿੱਚ ਸਹੀ ਲੋੜ ਨਹੀਂ ਹੈ ਜੀ ਜੀ
ਤੁਸੀਂ ਸ਼ੁਰੂ ਚ ਵਜ਼ਾਹਤ ਕੀਤੀ ਲੇਕਿਨ ਜਿਹੜੀ ਨਸਲ ਹੈ ਜਰਸੀ ਦਾ ਕੱਦ ਹੁੰਦਾ ਹੀ ਜਿਹੜਾ ਪੂਰਾ ਹੈ ਸੋਨਾ ਫਰਾਦ ਭਾਈ ਮਿਲਦਾ ਤੋਲਿਆਂ 'ਚ ਲੋਹਾ ਹੁੰਦਾ ਹੈ ਮਨਾਂ ਦੇ ਵਿੱਚ, ਮਨਾਂ 'ਚ ਸੋਨਾ ਤੋਲਿਆਂ ਵਿੱਚ ਹੁੰਦਾ ਜਿੰਨੀ ਇਹ ਸੋਨਾ ਹੈ। ਬਿਲਕੁਲ ਜੀ ਇੰਜ ਹੀ ਗੱਲ ਹੈ। ਲੋ ਜੀ ਦੋਸਤੋ ਤੇ ਕਿੰਨੇ ਦਿਨ ਲੈ ਰਹੀ ਹੈ ਭਾਈ ਵਿਕਾਸ ਮੋਹਸਿਨ? 15 ਤੋਂ 20 ਦਿਨ ਲੈ 15 ਤੋਂ 20 ਦਿਨ ਲੈ ਰਹੀ ਹੈ। ਲੋ ਜੀ ਭਾਈ ਖਿਲਾ ਰਹੇ ਉੱਥੇ, ਭਾਈ ਮਿੱਠੂ ਖਿਲਾ ਰਹੇ ਅੱਲਾ ਦੇ ਫਜ਼ਲ ਦੇ ਨਾਲ ਇਨਸ਼ਾਅੱਲਾ। ਲੋ ਜੀ ਦੋਸਤੋ ਤੁਹਾਨੂੰ ਵੀ ਚੈੱਕ ਕਰ ਲੋ, ਮੂੰਹ 'ਚ 4 ਦੰਦ ਅੱਗੇ ਸਭ ਸੀ ਜੀ ਜਰਸੀ ਮਰਜ਼ੀ ਕੋ ਬੰਦਾ ਇਹ ਚੈੱਕ ਕਰੋ ਜੀ, ਇਹ ਬਿਲਕੁਲ ਕੱਚੀ ਹੈ ਜੀ ਕੱਚੀ। ਤਨਾਜ ਮੈਂ ਕਹਿੰਦਾ ਚੀੜ ਜਾਈ ਬਸ। ਠੀਕ ਹੈ ਜੀ ਭਾਈ ਮੋਹਸਿਨ ਵੱਛੀ ਨੰਬਰ 2 ਦਾ ਰੇਟ? ਇਹਦਾ ਰੇਟ ਬਣਾ ਦੋ, ਤੁਹਾਨੂੰ ਪਤਾ ਜਰਸੀ ਦਾ ਡਿਮਾਂਡ ਬੜੀ ਹੈ ਤੇ ਫਿਰ ਰੇਟ ਵੀ ਜ਼ਿਆਦਾ ਹੀ ਹੁੰਦੇ ਨੇ। ਜੀ ਇਹ ਬੱਚੀ ਜਾਣਗੇ 4,20,000 4,20,000 ਇਹਦਾ ਵੀ ਰੇਟ 1,85,000। ਠੀਕ ਹੈ ਲੋਕਾਂ ਵਾਲੇ ਮੁੱਲ ਨਹੀਂ ਕਰਨੇ ਇੱਥੇ ਕਿ ਜਰਸੀ ਡਿਮਾਂਡ ਬੜਾ 4 ਲੱਖ ਮੰਗ ਲਓ 5 ਲੱਖ ਮੰਗ ਲਓ। ਜੀ ਇਹਦਾ ਮੁੱਲ ਵੀ 1,85,000 ਦਾ ਬਾਕੀ ਦੇ। ਠੀਕ ਹੈ 1,85,000 ਜਰਸੀ ਹੈ ਮਾਸ਼ਾਅੱਲਾ ਜੀ, ਚੰਗੀ ਨਸਲ ਹੈ। ਬੜੇ ਦੋਸਤਾਂ ਦੀ ਫਰਮਾਇਸ਼ ਹੁੰਦੀ ਹੈ ਕਿ ਜਰਸੀ ਜਿਹੜੀ ਹੈ ਉਹ ਵੀ ਲੈ ਕੇ ਆਓ। ਤੇ ਮੂੰਹ 'ਚ 4 ਦੰਦ ਪਹਿਲਾ ਸੂਆ ਸੁਣਾ ਇਹ ਬੱਚੀ ਦਾ ਕੱਦ ਬਹੁਤ ਇਹ ਚੈੱਕ ਕਰੋ ਜੀ ਮਾਸ਼ਾਅੱਲਾ। ਇਹ ਜਿਹੜੀਆਂ ਪਹਿਲੇ 2 ਦਸੀਆਂ ਨੇ ਉਹ ਦੋਵਾਂ ਤੋਂ ਸਭ ਤੋਂ ਜ਼ਿਆਦਾ ਲਾਮ ਵੀ ਇਹਦੀ ਜ਼ਿਆਦਾ ਹੈ ਤੇ ਕੱਦ ਵੀ ਇਹਨੂੰ ਸੋਹਣਾ ਲੱਗਾ। ਇਹ ਭਾਈ ਮਿੱਠੂ ਥੋੜਾ ਅੱਗੇ ਲੈ ਕੇ ਆਇਓ। ਲੋ ਜੀ ਦੋਸਤੋ ਚੈੱਕ ਕਰਿਓ ਜੀ ਮਾਸ਼ਾਅੱਲਾ। ਇਹ ਵੇਖੋ ਜੀ, ਇਹ ਚੈੱਕ ਕਰੋ ਜੀ ਸ਼ਰਾਫਤ, ਵੱਛੀ ਦੀ ਸ਼ਰਾਫਤ ਚੈੱਕ ਕਰੋ ਜੀ, ਪੂਰੀ ਸਾਊ ਸੀ ਤੋਰਿਆ ਭਾਈ ਜੀ। ਭਾਈ ਮੋਹਸਿਨ ਇਹ ਨਵੀਂ ਕੱਢਦੀ ਬੱਚੀ ਫਰਾਜ਼ ਭਾਈ 10 ਤੋਂ 12 ਦਿਨ ਕੱਢੇਗੀ। ਅੱਛਾ ਪਹਿਲਾ ਸੁਬਾ ਸੁਣਾ ਜਾਂਦੇ ਪਹਿਲਾ ਸੂਆ ਸੁਣਾ 10 ਤੋਂ 12 ਦਿਨ ਲੈ ਰਹੀ ਹੈ ਮਾਸ਼ਾਅੱਲਾ ਜੀ। ਥਾਣੇ ਵੇਖ ਲੋ ਕੱਲਾ ਲੱਗਾ ਹੈ ਮਾਸ਼ਾਅੱਲਾ, ਪੂਰਾ ਮੁੱਠੀ ਥਾਣੇ ਇਹ ਚੈੱਕ ਕਰੋ। ਲੋ ਜੀ ਦੋਸਤੋ ਚੈੱਕ ਕਰੋ ਜੀ ਮਾਸ਼ਾਅੱਲਾ। ਇਦਾਂ ਲੈ ਦੇ ਮੈਨੂੰ ਵਿਖਾ ਲੈਂਦੇ ਪੁੱਤਰ। ਹੈਲੋ ਜੀ ਦੋਸਤੋ ਨਜ਼ਾਰੇ ਕਰੋ ਜੀ, ਚਵੇਂ ਥਾਂ ਨਜ਼ਰ ਆ ਰਹੇ ਨੇ। ਚੋਗੀ ਵਿੱਚ 4 ਦੰਦ ਇਹ ਚੈੱਕ ਕਰ ਲਓ ਜੀ ਭਾਈ ਟੋਰਿਓ ਮਾਸ਼ਾਅੱਲਾ ਜੀ। ਖੀਰੀਆਂ ਤੇ 4 ਦੰਦ ਬੱਚੀਆਂ ਦਾ ਮੇਲਾ ਹੈ, ਮੂੰਹ 'ਚ 4 ਦੰਦ ਤੇ ਪਹਿਲਾ ਸੂਆ ਸੁਣਾ। ਦਿਨ ਕਿੰਨੇ ਦੱਸੇ ਨੇ? 10 ਤੋਂ 12। ਠੀਕ ਹੈ ਮਾਸ਼ਾਅੱਲਾ ਜੀ ਮਾਸ਼ਾਅੱਲਾ ਜੀ, ਕੱਦ ਸੋਹਣਾ ਲੱਗਿਆ। ਨਸਲ ਦੀ ਇਹ ਭਾਈ ਮੋਹਸਿਨ ਭਾਈ ਇਹ ਬੱਚੀ ਜਿਹੜੀ ਨਸਲ ਜਿਹੜੀ ਸੀ ਨਾ ਅੰਗਰੇਜ਼ੀ, ਇਹ ਅੰਗਰੇਜ਼ੀ ਨਸਲ ਹੈ ਡੱਚ ਤੇ ਸਾਈਵਾਲ। ਡੱਚ ਤੇ ਚੋਲਿਸਤਾਨੀ, ਡੱਚ ਤੇ ਚੋਲਿਸਤਾਨੀ। ਜਿਹੜੀ ਸਾਡੀ ਫਲੈਟੀ ਨਸਲ ਹੈ ਉਹ ਇਹੋ ਜਿਹੀ ਫਰੀਦ ਤੇ ਚੋਲਿਸਤਾਨੀ ਕਰਾਸ। ਠੀਕ ਹੈ ਲੋ ਜੀ ਦੋਸਤੋ ਚੈੱਕ ਕਰੋ ਜੀ ਮਾਸ਼ਾਅੱਲਾ, ਸੋਹਣੀ ਚੀਜ਼ ਹੈ। ਪਹਿਲਾ ਸੂਆ ਸੋਹਣਾ ਤੇ ਮੂੰਹ 'ਚ 4 ਦੰਦ ਦੇ ਤੇ ਹਲੇ ਦਿਨ ਕੋਈ 10 ਤੋਂ 12 ਲੈ ਰਹੀ ਹੈ। ਇਹ ਚੈੱਕ ਕਰੋ ਜੀ ਭਾਈ, ਜਿਹੜੀ ਤੁਸੀਂ ਚੈੱਕ ਕਰੋਗੇ ਨਾ ਸਾਰੀਆਂ ਬੱਚੀਆਂ ਨਾਲ ਸ਼ਰੀਕ ਹੋਣਗੀਆਂ। ਤੇ ਭਾਈ ਮੋਹਸਿਨ ਵੱਛੀ ਨੰਬਰ 3 ਦਾ ਰੇਟ? ਭਾਈ ਬੱਚੀ ਦਾ ਰੇਟ ਲੈਣਾ ਸੀ 2,05,000 ਰੁਪਇਆ, ਪਰ ਬੱਚੀ ਅੱਜ ਮੇਰਾ ਦਿਲ ਹੈ ਕਿ ਸੀਲ ਹੀ ਮੈਂ ਲੈ ਲਵਾਂ। ਉਹ 85,000 ਰੁਪਏ 185 ਇਹ ਫਾਈਨਲ ਰੇਟ ਹੈ ਪਾਟਾ ਰੇਟ। ਨਾ ਕੋਈ ਭਰਾ ਕੇ ਕਿਰਾਇਆ ਛੱਡ ਦੇ, ਨਾ ਕੋਈ ਭਰਾ ਆ ਕੇ ਗਿਆਨ ਕਰ ਦੇ, ਲੇਕਿਨ ਕੁਝ ਮਾਰਜਨ ਹੋਣਾ ਚਾਹੀਦਾ। ਤੁਸੀਂ ਦੱਸੋ ਮਾਰਜਨ ਬਚਦਾ? ਇਹ ਨਹੀਂ ਵੀਡੀਓ ਬਣਾਉਂਦੇ ਹੁੰਦੇ ਹੋ। ਨਹੀਂ ਉਹ ਮੇਰੇ ਕਹਿਣ ਦਾ ਮਕਸਦ ਹੈ ਨਾ ਦੋਸਤ, ਅਗਰ ਫਾਈਨਲ ਰੇਟ ਵੀ ਦੇੜੀਏ ਨਾ ਦੋਸਤ ਸਾਡੇ ਹੱਥ ਚਾਹਤ ਵਾਲੇ ਨੇ, ਲੇਕਿਨ ਉਹ ਕੋਸ਼ਿਸ਼ ਜਦੋਂ ਫਾਈਨਲ ਕਹਿ ਹਰਨਾ ਵਾ ਨਾ ਅੱਛਾ ਮੈਂ ਫਿਰ ਫਾਈਨਲ ਹੀ ਹੁੰਦਾ। ਮੈਂ ਅੱਗੇ 2-4 ਜਨਵਰੀ ਵਿੱਚ ਨੇ ਫਾਈਨਲ ਕਹਿ ਉਹਨਾਂ ਜੋ ਮਾਰਜਨ ਰੱਖਿਆ 5 ਤੋਂ 4,000 ਦਾ, ਇਹਦੀ ਫਿਕਸ ਪ੍ਰਾਈਸ। ਠੀਕ ਹੈ ਕਹਿੰਦਾ ਮੈਂ ਮੁੱਲ 2,05,000 ਕਰਨਾ ਹੈ, ਵਾਲੀ ਵਿੱਚ ਨਹੀਂ 90,95,000 ਲੇਕਿਨ ਮੈਂ ਸਟੇਜ ਲਾ ਰਹੇ ਕਿ ਪਰ ਲੱਖ 1,85,000। ਠੀਕ ਹੈ ਜੀ। 3 ਜਾਨਵਰ ਨੇ ਤੇ ਤਿੰਨਾਂ ਦਾ ਰੇਟ ਜੀ 1,85,000 ਫੀ ਜਾਨਵਰ ਦਾ। ਠੀਕ ਹੈ ਜੀ। ਤਾਂ ਦੋਸਤ ਮਾਸ਼ਾਅੱਲਾ ਅੱਗੇ ਜਾਣਦੇ ਨੇ, ਹੋਰ ਵੀ ਕਾਫੀ ਵੀਡੀਓਜ਼ ਵੇਖਦੇ ਨੇ, ਕਾਫੀ ਦੋਸਤਾਂ ਦੀ ਵੀਡੀਓ ਬਣਦੀਆਂ ਨੇ, ਰੇਟ ਦਾ ਉਹਨਾਂ ਨੂੰ ਅੰਦਾਜ਼ਾ ਹੈ ਜੀ। ਹੋਰ ਸਰ ਵੇਖਣ ਵਾਲੇ ਵਾਸਤੇ ਕੋਈ ਪੈਗਾਮ? ਸਾਰੇ ਭਰਾਵਾਂ ਵਾਸਤੇ, ਸਾਰੇ ਭਰਾਵਾਂ ਖੁਦ ਇਸਲਾਮ ਹੈ। ਉਸ ਤੋਂ ਬਾਅਦ ਇੱਕ ਪੈਗਾਮ ਹੈ, ਜ਼ਰੂਰੀ ਪੈਗਾਮ ਵਾਸਤੇ ਹੋਰ ਪਿਆ ਹੈ ਕਿ ਭਾਵੇਂ ਕੋਈ ਹਿੰਦੂ ਹੈ ਜਾਂ ਸਾਈ ਹੈ, ਸਾਡਾ ਜਿਹੜਾ ਵੀ ਭਰਾ ਹੈ ਕ੍ਰਿਸਚੀਅਨ ਹੈ, ਹਿੰਦੂ ਕਮਿਊਨਿਟੀ ਹੈ, ਕਿਉਂਕਿ ਇੱਥੇ ਮਿਨੋਰਟੀ ਦੇ ਨੇ ਪਾਕਿਸਤਾਨ 'ਚ, ਸਾਰੇ ਸਾਡੇ ਵਾਸਤੇ ਸਾਡੇ ਭਰਾ ਨੇ, ਸਾਰਿਆਂ ਨੂੰ ਅਸੀਂ ਵੈਲਕਮ ਕਰਦੇ। ਸਾਡੇ ਕੋਲ ਆਓ 100 ਦਫਾ ਮਾਲ ਲਓ। ਲੇਕਿਨ ਜਿਹੜਾ ਲਾਂਦੀ ਇੱਕ ਮਰ ਗਿਆ ਇਹਨਾਂ ਵਾਸ਼ਰੂਮ ਦੇ ਵਿੱਚ, ਜਿਹੜਾ ਉਸ ਲਾਂਦੀ ਦਾ ਪੈਰੋਕਾਰ ਮਰਜ਼ਈ ਹੈ ਨਾ, ਮਿਰਜ਼ੇ ਕਾਦੀਆਨੀ ਦਾ ਜਿਹੜਾ ਲਾਂਤੀ ਮਰਜ਼ਈ, ਉਹਦੇ ਇਹ ਸਾਡੇ ਕੋਲ ਸਾਥੀ ਨਾਲ ਦੂਰ ਰਹੇ, ਸਾਡੇ ਨਾਲ ਰਾਬਤਾ ਹੀ ਨਾ ਕਰੇ। ਮਾਲਿਆਂ ਤੇ ਬੜੀ ਦੂਰ ਦੀ ਗੱਲ ਹੈ ਨਾ, ਸਾਨੂੰ ਉਸ ਲਾਂਤੀ ਬੰਦਾ ਸੀ ਉਹਦੇ 1 ਕਰੋੜ ਲਾਣਤ ਪਾਉਂਦੇ ਆ। ਬਿਲਕੁਲ ਜੀ। ਤਾਜਦਾਰ ਹਤਮਤ ਬੋਲਦਾ ਜਿਹੜਾ ਮੁਨਕਰ ਹੈ ਨਾ, ਮੁਨਕਰ ਹੈ, ਉਹਦੇ ਤੇ 1 ਕਰੋੜ ਦਫਾ ਲਾਨਤ ਦੇ, ਉਹ ਲਾਂਤੀ ਮੇਰੇ ਨਾਲ ਰਾਬਤਾ ਹੀ ਨਾ ਕਰੇ। ਭਾਵੇਂ ਮੇਰੇ ਕੋਲ ਮਾਲ ਲੈਂਦਾ ਅੱਗੇ ਲੈ ਲਿਆ ਤੇ ਮੈਂ ਲਾਗੂ ਮਾਫੀ ਮੰਗਣਾ, ਹੁਣ ਜੇ ਕਿਤੇ ਲੈਣਾ ਉਹ ਲਾਂਤੀ ਮੇਰੇ ਕੋਲ ਨਾ ਆਏ। ਠੀਕ ਹੈ ਬਿਲਕੁਲ ਜੀ। ਸਮਝੋ ਕਿ ਪੱਕਾ ਇਮਾਨ ਦਾ ਹਿੱਸਾ ਹੈ ਜਿਹੜਾ ਵਾਸ਼ਰੂਮ 'ਚ ਮਰ ਗਿਆ, ਨਬੂਵਤ ਦਾ ਦਾਅਵੇ ਕਰਦਾ, ਅੱਲਾਹ ਲਾਣਾ ਤੋਂ ਉਹਦੇ ਪੈਰੋਕਾਰ ਤੇ ਵੀ 1 ਕਰੋੜ ਲਾਣਾ। ਕਰੋੜ ਜੀ, ਕਰੋੜ ਤੋਂ ਵੀ ਜ਼ਿਆਦਾ ਬਲਕਿ। ਤੇ ਬਾਕੀ ਜਿਹੜੇ ਨਬੀ ਦੀ ਆਲ ਦੇ ਤੇ ਨਬੀ ਦੇ ਨੌਕਰ ਨੇ, ਅਸੀਂ ਉਹਨਾਂ ਦੇ ਜਨਾਬ ਨੌਕਰ ਆ। ਜਿਹੜੀ ਜ਼ਾਹਰਾ ਦੀ ਆਲ ਦੀ ਅਸੀਂ ਤਾਬੇਦਾਰ ਆ। ਜ਼ਿੰਦਾਬਾਦ ਜੀ, ਜ਼ਿੰਦਾਬਾਦ। ਹੋਰ ਜੋ ਗਲਤੀ ਤਾਂ ਹੋ ਜਾਂਦਾ ਮਾਫੀ ਚਾਹਨੇ ਸਾਰੇ ਭਰਾਵਾਂ ਕੋਲੋਂ। ਮਿੱਠੂ ਸਾਹਿਬ ਵੀ ਲੱਗਦਾ ਜੇ ਕੌਮ ਨਾਲ ਖਿਤਾਬ ਕਰਨ ਜੀ। ਮਿੱਠੂ ਸਾਹਿਬ ਸਾਡਾ ਡੇਰਾ ਪੁੱਛਣਾ ਹੈ ਸਿਆਦਪੁਰ ਰੋਡ ਤੇ ਪਿੰਡ 'ਚ ਸਾਡਾ ਖੁਬੇ ਚੱਕ ਜ਼ਿਲ੍ਹਾ ਦਿਆਲਕੋਟ ਜੇ।
डेरा चौरी मोहम्मद साहब दा ते 332 83 97 837 334 80 73 09। क्या बात है जी। नाम देना इधर भी दे लो दोस्त। और कोई ब्राह्मण मेरा अस्सलाम वालेकुम पाकिस्तान जिंदाबाद है। सामने रोड आ रहा है जी, सैदपुर रोड, जी पिंड कुबेचक। पिंड कुबेचक। इजाजत चाहते हैं जी, अल्लाह हाफिज।